ਸਾਰੇ ਠੀਕ ਠਾਕ ਹੋ, ਉਮੀਦ ਕਰਨਾ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੜੀ ਲਾਜਵਾਬ ਚੀਜ਼ ਵਿਖਾਵਾਂਗੇ ਵੀ ਅੱਜ ਕੱਲ ਟ੍ਰੈਂਡ 'ਚ ਵੀ ਬਾਹਲੀ ਜ਼ਿਆਦਾ ਚੱਲਦੀ ਪਈ ਹੈ ਤੇ ਨਵੀਂ ਹੀ ਲਾਂਚ ਹੋਈ ਹੈ ਮਾਰਕੀਟ ਦੇ ਵਿੱਚ, ਤੇ ਅੱਜ ਤੁਹਾਨੂੰ ਉਸ ਚੀਜ਼ ਦਾ ਹੀ ਝਟਕਾ ਵਿਖਾਵਾਂਗੇ ਤੇ ਵੀਡੀਓ ਬਾਹਲੀ ਵਧੀਆ ਹੋਏਗੀ। ਜਿੱਟੋ ਮਿਸ ਨਾ ਕਰਿਆ ਜੇ, ਸਾਰੀ ਵੇਖਿਆ ਜੇ, ਤੇ ਅੱਜ ਉਹ ਚੀਜ਼ ਦੇ ਬਾਰੇ ਤੁਹਾਨੂੰ ਵਿਸਤਾਰ 'ਚ ਦੱਸਾਂਗੇ ਵੀ ਇਕੱਲੀ ਇਕੱਲੀ ਡਿਟੇਲ ਤੁਹਾਨੂੰ ਦਿਆਂਗੇ, ਫਾਇਦਾ ਹੈ ਕਿ ਨਹੀਂ ਹੈ, ਤੇ ਗਾਹਕ ਤੋਂ ਵੀ ਪੁੱਛਾਂਗੇ ਵੀ ਉਹਨੂੰ ਵੀ ਪੈਸੇ ਲਾਏ ਦਾ ਫਾਇਦਾ ਹੋਇਆ ਹੈ ਕਿ ਨਹੀਂ ਹੋਇਆ। ਸਹੀ ਜਿਹੜੇ ਚੀਜ਼ ਬਣਾਉਂਦੇ ਨੇ ਜਾਂ ਲਾਉਂਦੇ ਨੇ ਉਹ ਆਪਣੀ ਮਸ਼ਹੂਰੀ ਕਰਕੇ ਲੋਕਾਂ ਤੋਂ ਮਤਲਬ ਲਾ ਲਓ ਵੀ ਪੈਸੇ ਦੇ ਕੇ ਕਰਾਉਣਗੇ ਮਸ਼ਹੂਰੀ ਜਾਂ ਕੁਛ ਵੀ, ਇਹ ਵੀ ਆਪਣੀ ਆਪ ਐਡ ਕਰਨਗੇ ਉਹ ਤਾਂ ਵਧੀਆ ਦੱਸਣਗੇ, ਅਤੇ ਬਾਕੀ ਜਿਹੜੇ ਬੰਦੇ ਨੇ ਪੈਸੇ ਲਾਏ ਨੇ ਉਹ ਕਮੀ ਵੀ ਦੱਸੇਗਾ ਅਤੇ ਉਹਦਾ ਜਿਹੜਾ ਫਾਇਦਾ ਹੈ ਉਹ ਵੀ ਦੱਸੇਗਾ। ਅਤੇ ਬਾਕੀ ਤੁਹਾਨੂੰ ਸਾਰੀ ਡਿਟੇਲ ਦਿੰਦੇ ਹਾਂ ਵੀਡੀਓ ਦੇ ਨਾਲ ਜੁੜੇ ਰਿਹਾ ਜੇ, ਅਤੇ ਆਓ ਫਿਰ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਹੁਣ ਉਸ ਚੀਜ਼ 'ਤੇ ਜਿਹਦੀ ਆਪਾਂ ਜੀ ਵੀਡੀਓ ਬਣਾਉਣ ਆਏ ਹਾਂ। ਲੈ ਵੀ ਮੁੰਡਿਓ, ਜੋਨੀਅਰ ਟਰੈਕਟਰ ਬਿਲਕੁਲ ਕਾਚਾ 54.05 ਅਤੇ ਗੋਲਡ ਸਟਾਰ ਸਮਾਨ ਵਾਲਿਆਂ ਤੋਂ ਏਸੀ ਕੈਬਿਨ ਲੱਗ ਕੇ ਆਇਆ ਇਹ, ਅਤੇ ਆਪਣੇ ਭਰਾ ਜਰਾਵਰ ਨੇ ਸਪੈਸ਼ਲ ਫੋਨ ਕਰਕੇ ਸੱਦਿਆ ਸੀ ਬਈ ਆਹ ਟਰੈਕਟਰ ਦੀ ਆਪਾਂ ਜੀ ਵੀਡੀਓ ਕਰਨੀ ਹੈ, ਅਤੇ ਨਾਲੇ ਤੁਹਾਨੂੰ ਵਿਖਾਵਾਂਗੇ ਵੀ ਕੀ ਇਹਦੇ ਵਿੱਚ ਫੀਚਰ ਲਾ ਕੇ ਦਿੰਦੇ ਨੇ ਗੋਲਡ ਸਟਾਰ ਵਾਲੇ, ਅਤੇ ਭਰਾ ਆਪਣਾ ਜਿਹੜਾ ਇਹ ਚਲਾਉਣ ਦਿਆ ਜਿਹੜਾ ਉਹ ਜ਼ਿਆਦਾ ਵਧੀਆ ਆਪਾਂ ਨੂੰ ਸਾਰੀ ਇਹਦੀ ਡਿਟੇਲ ਦਏਗਾ ਬਈ ਕਿੰਨਾ ਕੁ ਟਾਈਮ ਲਵਾਇਆ ਉਹਨੂੰ ਹੋ ਗਿਆ। ਅਤੇ ਬੰਦ ਕਰਦੇ ਬਾਈ ਉਹ ਬੰਦ ਕਰਦੇ ਪੱਖੇ ਪੁੱਖੇ ਜੇ, ਇਹਦੇ ਬਾਅਦ 'ਚ ਚਲਾਵਾਂਗੇ ਆਪਾਂ ਨਾਲੇ ਚਲਾ ਚਲਾ ਵਿਖਾਵਾਂਗੇ ਸਾਰਿਆਂ ਨੂੰ। ਇਹ ਤਾਂ ਟੀ ਸ਼ਰਟ ਦਾ ਰੰਗ ਵੀ ਮੈਂ ਇੰਨਾ ਹਰਾ ਲਾਈ ਫਿਰਦਾ ਵੀ ਬਾਹਲਾ ਜ਼ਿਆਦਾ ਤਕੜਾ ਫੈਨ ਲੱਗਦਾ ਕਿਤੇ, ਅਤੇ ਉਹ ਵੇਖ ਮੋਢੇ 'ਤੇ ਲਾਇਆ ਉਹਨੇ, ਹਾਂ ਮੋਢੇ 'ਤੇ ਲਾਈ ਫਿਰਦਾ, ਅਤੇ ਪਿੱਛੇ ਆਪਣੇ ਭਰਾ ਵਾਲਾ ਡਿਊਸ ਫਾਰ 70 HP, ਅਤੇ ਚੀਜ਼ ਉਹ ਵੀ ਬਾਹਲੀ ਕੱਢ ਰਹੇ। ਹਾਂਜੀ ਇੱਧਰ ਆਇਓ ਮੇਰੇ ਵੱਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਿਰ ਲਵਾ ਤਾ ਫਿਰ ਤੁਸੀਂ ਹੈ ਜੂਨੀਅਰ ਤੇ, ਪਹਿਲਾਂ ਮੇਰੇ ਹਿਸਾਬ ਨਾਲ 56 ਸੀ ਹਨਾ ਤੁਹਾਡੀ ਵੀ, ਅੱਛਾ ਰੱਖਿਆ ਉਹ ਵੀ, ਤੇ ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਪਰਚੇਸ ਕੀਤੇ ਨੇ? ਮਹੀਨਾ ਕੁ ਹੋਇਆ, ਤੇ ਸਮਾਣਿਓ ਫਿਰ ਲਵਾ ਕੇ ਲਿਆਂਦਾ ਇਹਦੇ ਤੇ ਸੀ ਗੋਲਡ ਸਟਾਰ ਵਾਲਿਆਂ ਤੋਂ, ਹੈ ਠੀਕ ਹੈ ਨਾ ਮੈਂ ਸਹੀ ਬੋਲਿਆ ਗਲਤ ਤੇ ਨਹੀਂ? ਬਿਲਕੁਲ ਸਹੀ ਹੈ। ਤੇ ਚਲੋ ਆਪਾਂ ਫੀਚਰ ਵੀ ਵਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ, ਤੇ ਬਾਕੀ ਵੇਖੋ ਜਿਹੜਾ ਲਾਂਦਾ ਹੈ ਉਹ ਤੇ ਆਪਣੀ ਮਸ਼ਹੂਰੀ ਕਰਦਾ ਹੈ, ਜਿਹੜਾ ਵਰਤਦਾ ਹੈ ਉਹ ਜ਼ਿਆਦਾ ਵਧੀਆ ਦੱਸਦਾ ਹੈ ਵੀ ਕਿਵੇਂ ਦਾ ਲੱਗਾ, ਠੀਕ ਵੀ ਹੈ ਕਿ ਨਹੀਂ ਵੀ, ਵਧੀਆ ਕੰਮ ਹੈਗਾ ਠੀਕ ਆ। ਤੇ ਜਿਵੇਂ ਹੁਣ ਮਤਲਬ ਕੰਪਿਊਟਰ ਕਰਾਦੇ ਚੱਲਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ? ਬਸ ਅੱਜ ਜੋੜਿਆ ਜੀ ਕੰਪਿਊਟਰ। ਅੱਛਾ ਅੱਜ ਹੀ ਜੋੜਿਆ, ਪਹਿਲਾਂ ਜਿਵੇਂ ਲਾ ਲਓ ਵੀ ਆਪਾਂ ਇਹ ਲਵਾਤਾ ਸੀ ਕੈਬਿਨ ਇਹਦੇ ਤੇ, ਉਦੋਂ ਬਾਅਦ ਟਰੈਕਟਰ ਕਿਸੇ ਕੰਮ 'ਚ ਚਲਾਇਆ ਆਪਾਂ ਜਾਂ ਮਤਲਬ? ਨਹੀਂ ਨਹੀਂ ਹੁਣੇ ਜੋੜਿਆ, ਤੇ ਚਲੋ ਇੰਨੀ ਛੇਤੀ ਪਤਾ ਵੀ ਨਹੀਂ ਲੱਗਦਾ, ਦੋਵੇਂ ਗੱਲਾਂ ਨੇ ਲੱਗ ਵੀ ਜਾਂਦਾ ਹੈ। ਜਿਵੇਂ ਟਰੈਕਟਰ 'ਚ ਵੀ ਸੁਣੀ ਦਾ ਕੰਪਲੇਂਟ ਹੁੰਦੀ ਹੈ ਵੀ ਮਿੱਟੀ ਖਿੱਚ ਜਾਂਦਾ ਜਾਂ ਕੋਈ ਐਵੇਂ, ਤਾਂ ਤੁਹਾਨੂੰ ਇਹਦੇ 'ਚ ਲੱਗਾ ਜਿਵੇਂ ਜੇ ਸਵੇਰ ਦਾ ਕੰਪਿਊਟਰ ਕਰਾ ਦੇ ਚੱਲਦਾ ਪਿਆ, ਜੇ ਖਿੱਚਣੀ ਹੋਵੇ ਤਾਂ ਘੰਟੇ 'ਚ ਖਿੱਚ ਜਾਣੀ ਉਹਨੇ, ਤੇ ਨੇੜੇ ਚੱਲੀ ਆਪਾਂ ਇੱਕ ਵਾਰੀ ਥੋੜ੍ਹਾ ਜਿਹਾ ਇਹਦੇ। ਤੇ ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਮਤਲਬ ਬੁਕਿੰਗ ਕਰਾਈ ਸੀ ਤੇ ਕਿੰਨੇ ਕੁ ਟਾਈਮ 'ਚ ਤੁਹਾਨੂੰ ਲਾ ਕੇ ਦੇ ਦਿੱਤਾ ਇਹਨਾਂ ਨੇ? ਬਸ ਕੁੱਲ ਇੱਕ ਹਫ਼ਤੇ ਦੇ ਮਿਸਤਰੀ ਕਰਦੇ ਨੇ ਮਰਗਾੜਾ ਧਰ ਦਿੰਦੇ ਨੇ ਜਾਂ ਇਹਦਾ ਕੋਈ ਅਲੱਗ ਤਰੀਕਾ? ਅਲੱਗ ਤਰੀਕਾ ਬਣਾ ਕੇ ਰੱਖੇ ਹੁੰਦੇ ਨੇ, ਠੀਕ ਮਤਲਬ ਇਹ ਜਿਹੜਾ ਕੈਬਨ ਹੈ ਇਹ ਉਹਨਾਂ ਨੇ ਮਤਲਬ ਅੱਡ ਹੀ ਬਣਾਉਂਦੇ ਨੇ ਟਰੈਕਟਰ ਤੋਂ। ਅੱਛਾ ਟੈਂਕੀ ਵੀ ਇਹਦੀ ਬਾਹਰ ਕਰਤੀ ਫਿਰ ਜੋਂਡੀਅਰ ਦੀ, ਹੈ ਪਿੱਛੇ ਹੁੰਦੀ ਵੀ ਇਹਦੇ ਕਰਕੇ ਟੈਂਕੀ ਵੀ ਇਹਦੀ ਬਾਹਰ ਕੱਢ ਦਿੱਤੀ ਉਹਨਾਂ ਨੇ, ਥੱਲੇ ਕਰਤੀ। ਤੇ ਇਹਦੀ ਕਪੈਸਿਟੀ ਜਿਹੜੀ ਡੀਜ਼ਲ ਕਪੈਸਿਟੀ ਟੈਂਕੀ ਦੀ ਉਨੀ ਹੋਈ ਹੈ ਜਿੰਨੀ ਉਹਦੀ ਹੁੰਦੀ ਹੈ? ਉਹ ਤੋਂ ਵੱਧ ਹੈ। ਅੱਛਾ ਉਹਦੇ ਨਾਲੋਂ ਜ਼ਿਆਦਾ ਹੋ ਗਈ, ਇਹਦੀ ਕਿੰਨੇ ਲੀਟਰ ਦੀ ਹੈ? 85 ਲੀਟਰ ਦੀ ਹੋ ਗਈ ਹੁਣ, ਇਹ 85 ਦੀ, 70 ਦੀ ਹੁੰਦੀ ਜੋਂਡੀਅਰ ਦੇ ਨਾਲ। ਹਾਂਜੀ ਹਾਂਜੀ। ਤੇ ਇਹਦੀ ਫਿਟਿੰਗ ਵਿਖਾਓ ਇੱਕ ਵਾਰੀ ਮਤਲਬ ਕਿਵੇਂ ਰੱਖਿਆ ਕਿਵੇਂ, ਤੇ ਬਾਕੀ ਉਦੋਂ ਬਾਅਦ ਆਪਾਂ ਵਿੱਚੋਂ ਵੀ ਵਿਖਾਵਾਂਗੇ ਬਾਹਰੋਂ ਵੀ ਤੁਹਾਨੂੰ ਵਿਖਾਵਾਂਗੇ ਕੀ ਫੀਚਰ ਦਿੰਦੇ ਨੇ। ਇਧਰ ਐਕਸਲੈਂਟ ਰੱਖੇ ਹੋਈ ਆ, ਉਹ ਕਿ ਉਹ ਵੇਖੋ ਸਿਰਫ ਇੱਕ ਨੱਟ ਤੇ ਹੈਗਾ ਇਧਰੋਂ। ਅੱਛਾ ਅੱਛਾ ਮਤਲਬ ਇੱਥੇ ਜਿੱਥੇ ਆਪਾਂ ਟੂਪਾਂ ਵੇਹਨੇ ਪਏ ਆ ਆਹ ਜਿਹੜੀ ਚੀਜ਼ ਹੈ, ਹਾਂਜੀ ਹਾਂਜੀ, ਇਹਦੇ ਤੇ ਮਰਗਾੜ ਫਿੱਟ ਹੁੰਦੇ ਨੇ ਇਹਦੇ ਤੇ ਉੱਪਰ। ਅੱਛਾ ਥੱਲੇ ਰੋਬੜ ਵੀ ਰੱਖੀ ਹੋਈ ਕਹਿ ਬੰਦੇ ਹਨਾ ਵੀ ਵਾਈਬ੍ਰੇਸ਼ਨ ਨਾ ਹੋਵੇ ਇਹਦੇ ਚ। ਹਾਂਜੀ ਹਾਂਜੀ ਠੀਕ ਠੀਕ ਠੀਕ, ਚਾਰੋਂ ਸਾਈਡਾਂ ਤੇ ਆਈ ਹੈਗਾ, ਚਾਰੋਂ ਸਾਈਡਾਂ ਤੇ ਇਹੀ ਜਗਾੜ ਹੈ। ਤੇ ਜਿਵੇਂ ਹੁਣ ਤੁਸੀਂ ਚਲਾਣ ਦੇ ਹੋ ਟਰੈਕਟਰ ਸਟਾਰਟ ਕਰਦੇ ਹੋ ਜਾਂ ਵੀ ਬੰਦ ਕਰਦੇ ਹੋ ਵਿੱਚ ਕੋਈ ਵਾਈਬ੍ਰੇਸ਼ਨ ਫੀਲ ਹੁੰਦੀ ਹੈ? ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਬਾਕੀ ਕੋਈ ਨਹੀਂ, ਪੈਲੀ ਜੀ ਇਹ ਟਰੈਕਟਰ ਆਪਾਂ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ ਤੇ ਬਾਹਰੋਂ ਵੀ ਮਤਲਬ। ਅੱਛਾ ਗਲਾਸ ਵੀ ਮਤਲਬ ਇਹਦੇ ਕਰਵ 'ਚ ਬਣਾ ਕੇ ਦਿੰਦੇ ਨੇ ਹਨਾ, ਚੋਰਸ ਨਹੀਂ ਲਾਉਂਦੇ, ਚੋਰਸ ਭੈੜਾ ਲੱਗਦਾ, ਕਰਵ ਦੇ ਵਿੱਚ ਬਣਾਇਆ। ਤੇ ਇਹ ਜਿਹੜਾ ਵਾਰਨਿੰਗ ਸਿੰਬਲ ਹੈ ਜਿਹੜਾ ਉੱਪਰ ਲਾਈਟ ਹੈ ਜਿਹੜੀ ਵਾਰਨਿੰਗ ਲਾਈਟ, ਇਹ ਨਾਲ ਹੀ ਆਈ ਸੀ ਉਹਦੇ ਨਾਲ ਹੀ ਆਈ ਸੀ ਜੀ। ਠੀਕ ਠੀਕ ਠੀਕ। ਤਾਂ ਪਿੱਛੇ ਵੀ ਇਹਦੇ LED ਲਾਈਟਾਂ ਦੋਵੇਂ ਲਾਈਆਂ ਨੇ, ਬੈਕ ਵਾਈਪਰ ਵੀ ਹੈ ਤੇ ਡਬਲ ਡੋਰ ਹੈ।
ਡਬਲ ਡੋਰ ਮਤਲਬ ਦੋਵੇਂ ਸਾਈਡਾਂ ਤੋਂ ਖੁੱਲਦਾ ਹੈ ਨਾ, ਤੇ ਦੋਵਾਂ ਸਾਈਡਾਂ ਤੋਂ ਖੁੱਲਦਾ ਤੇ ਆ ਜਿਹੜੀਆਂ ਬਾਹਰ ਮਤਲਬ LED ਲਾਈਟਾਂ ਜਾਂ ਸਾਈਡ ਮਿਰਰ ਤੇ ਉੱਪਰ ਜਿਹੜੀਆਂ LED ਲਾਈਟਾਂ ਨੇ ਬਾਲੀਆਂ ਸੋਹਣੀਆਂ ਲਾ ਕੇ ਦਿੱਤੀਆਂ ਉਹਨਾਂ ਨੇ ਕੰਮ ਤੇ ਮਤਲਬ ਪੂਰਾ ਚਿੱਪ ਕੱਢ ਕੇ ਕੀਤਾ ਅਗਲੇ ਨੇ ਨਾ। ਤੇ ਸਮਾਰਟ ਪਲੱਸ ਕੈਬਿਨ ਦਾ ਮਾਡਲ ਹੋਣਾ ਉਹਨਾਂ ਦਾ ਸ਼ਾਇਦ, ਬਾਕੀ ਆਪਾਂ ਨੂੰ ਪਤਾ ਨਹੀਂ। ਤੇ ਹੈਂਡਲ ਵੇਖ ਲਓ ਤੁਸੀਂ, ਖੁੱਲ੍ਹਣ ਵਾਲੇ ਮਤਲਬ ਕਿੱਡੇ ਵਧੀਆ ਦਿੱਤੇ ਨੇ ਤੇ ਕਿੰਨੇ ਸਮੂਥ ਤਰੀਕੇ ਦੇ ਨਾਲ ਇਹ ਖੁੱਲ੍ਹ ਜਾਂਦਾ। ਤੇ ਸ਼ੋਕਰ ਦੇ ਨਾਲ ਆਉਂਦਾ, ਇਹ ਨਹੀਂ ਵੀ ਜਿਵੇਂ ਬਾਹਰ ਆਪਾਂ ਕਈ ਵਹਿੰਦੇ ਹਾਂ ਨਾ ਵੀ ਜਗਾੜੂ ਜਿਹਾ ਕੰਮ, ਉਹ ਪੱਟੇ ਲਾ ਦਿੰਦੇ ਨੇ ਤੇ ਵੀ ਪੱਟਿਆਂ ਦੇ ਨਾਲ ਵਿੰਡੋ ਜਿਹੜੀ ਉਹ ਡੋਰ ਹੈ ਜਿਹੜਾ ਉਹ ਖਲੋ ਜਾਏਗਾ, ਪਰ ਨਹੀਂ ਇਹਦੇ ਵਿੱਚ ਸ਼ੋਕਰ ਲਾਇਆ ਉਹਨਾਂ ਨੇ ਤੇ ਵਿੱਚ ਦਾ ਮਟੀਰੀਅਲ ਵੀ ਤੁਹਾਨੂੰ ਵਿਖਾਉਂਦੇ ਹਾਂ, ਬਾਕੀ ਦੂਜੀ ਸਾਈਡ ਤੋਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਇੱਕੜੀ ਇਹਨੂੰ ਬੰਦ ਕਰ ਦਿੰਦੇ ਹਾਂ, ਫਿਰ ਸਟਾਰਟ ਕਰਕੇ ਚਲਾ ਕੇ ਭਜਾ ਕੇ ਫੁੱਲ ਤਸੱਲੀ ਕਰਾ ਕੇ ਤੁਹਾਨੂੰ ਵਿਖਾਵਾਂਗੇ ਅੱਜ। ਤੇ ਲਾਈਟਾਂ ਬਾਈ ਆ ਲਾਈਟਾਂ ਜਗਾ ਦੇ ਦੀਆਂ ਬਾਹਰਲੀਆਂ, ਬਾਹਲਾ ਸੋਹਣਾ ਲੱਗੇਗਾ ਫਿਰ। ਤੇ ਬਾਹਰ ਵੀ ਆ ਲਾਈਟਾਂ ਜਗਦੀਆਂ ਹਨ ਪਈਆਂ ਪਹਿਲਾਂ, ਤੇ ਇਹਨਾਂ ਦਾ ਜਿਹੜਾ ਚਾਨਣ ਸੀ ਨਾ ਬਾਹਲਾ ਵਧੀਆ ਸੀ ਦੋਵਾਂ ਸਾਈਡਾਂ ਤੋਂ। ਇਹਦੇ 'ਤੇ ਉਹਨਾਂ ਦੀ ਜਿਹੜੀ ਮਾਰਕਿੰਗ ਵੀ ਮਿਲ ਜਾਂਦੀ ਹੈ, ਗੋਲਡ ਸਟਾਰ ਸਮਾਣਾ। ਅਤੇ ਦੋਵਾਂ ਸਾਈਡਾਂ ਦੇ ਸ਼ੋਕਰ ਨੇ ਅਤੇ ਬਾਈ ਆਪਣੇ ਨੇ, ਅਤੇ ਵਿੱਚੋਂ ਵਿਊ ਵੇਖ ਲਓ, ਬਾਕੀ ਤੁਹਾਨੂੰ ਵਿੱਚ ਬਹਿ ਕੇ ਵੀ ਵਿਖਾਵਾਂਗੇ। ਅਤੇ ਇਹਦੇ 'ਚ ਬਲੋਰ ਮਤਲਬ 4 ਤੇ ਅੱਗੇ ਨੇ, 2 ਪਿੱਛੇ, 6 ਬਲੋਰ ਮਿਲ ਜਾਂਦੇ ਨੇ ਆਪਾਂ ਨੂੰ। ਹੈ ਹਾਂਜੀ ਹਾਂਜੀ ਠੀਕ ਠੀਕ ਠੀਕ। ਅੱਛਾ ਡੈੱਕ ਵੀ ਨਾਲ ਹੀ ਲਾ ਕੇ ਦਿੰਦੇ ਨੇ? ਹਾਂਜੀ ਹਾਂਜੀ। ਵਾਹ ਜੀ ਵਾਹ, ਮੈਂ ਨਾ ਬਾਬੀ ਨਜ਼ਾਰਾ ਲਿਆਤਾ ਫਿਰ ਤੇ ਬੰਦਿਆਂ ਨੇ। ਹੈ ਤੇ ਕੋਈ ਨਹੀਂ, ਤੁਹਾਨੂੰ ਵਿੱਚ ਬਹਿ ਕੇ ਵੀ ਦਰਸ਼ਨ ਕਰਾਉਂਦੇ ਹਾਂ, ਬਾਕੀ ਬਾਹਰ ਦਾ ਤੁਹਾਨੂੰ ਇੱਕ ਹੀ ਹੁਣ। ਆਹ ਲਾਈਟਾਂ ਵੀ ਜਗਾ ਦੇ, ਇਹਦੀਆਂ ਅਗਲੀਆਂ ਵੀ। ਵਾਹ, ਇਹਨਾਂ ਦਾ ਚਾਨਣ ਵੀ ਯਾਰ ਬਹੁਤ ਹੋਣਾ ਹੈ ਨਾ ਹੁਣ, ਜਿਵੇਂ ਅਜੇ ਨੇ ਇਹਨਾਂ ਹਨੇਰਾ ਨਹੀਂ ਹੋਇਆ ਪੂਰਾ, ਅਤੇ ਫਿਰ ਵੀ ਓਹੋ ਆਹ ਚੀਜ਼ ਜਿਹੜੀ ਆਹ ਚੀਜ਼ ਸਭ ਤੋਂ ਵਧੀਆ ਲੱਗੀ ਇਹਦੀ, ਹੈ ਨਾ। ਇਹਦਾ ਰਾਤ ਨੂੰ ਤੇ ਲਿਸ਼ਕਾਰਾ ਬਾਹਲੀ ਦੂਰ ਤੱਕ ਜਾਂਦਾ ਹੋਣਾ। ਤੇ ਬਾਕੀ LED ਲਾਈਟਾਂ ਦੇ ਨਾਲ ਜਿਹੜੀ ਲੁੱਕ ਹੈ ਉਹ ਵੀ ਟਰੈਕਟਰ ਦੀ ਪੂਰੀ ਜ਼ਬਰਦਸਤ ਆਉਂਦੀ ਹੈ, ਤੁਸੀਂ ਵੇਖ ਲਓ ਅੱਗੋਂ ਪਿੱਛੋਂ ਜਿੱਧਰੋਂ ਮਰਜ਼ੀ ਘੁਮਾ ਘੁਮੂ ਕੇ ਵੇਖ ਲਓ। ਇਹਨਾਂ ਦਾ ਇੰਨਾ ਇਹਨਾਂ ਨੂੰ ਮੇਰੇ ਹਿਸਾਬ ਨਾਲ ਚਾਨਣ ਦੇ ਹਿਸਾਬ ਨਾਲ ਟਰੈਕਟਰ ਦੀਆਂ ਹੈੱਡ ਲਾਈਟਾਂ ਦੀ ਲੋੜ ਨਹੀਂ ਪੈਂਦੀ ਹੋਣੀ, ਹੈ ਨਾ, ਜਿੰਨਾ ਕੁ ਚਾਨਣ ਹੈ। ਅਤੇ ਆਹ ਵੀਰ ਦੀ ਮੈਂ ਪਹਿਲਾਂ ਵੀ 56-20 ਅਤੇ ਕੰਪਿਊਟਰ ਕਰਾ ਵੀ ਪਿੱਛੇ 10 ਫੁੱਟਾਂ ਪਿਆ ਜੀ ਆਪਣਾ, ਇਹ 56-20 ਤਾਂ ਚੱਲਦਾ ਸੀ ਅਤੇ ਹੁਣ ਇਹਨਾਂ ਨੇ ਜੂਨੀਅਰ ਦੇ ਪਿੱਛੇ ਜੋੜਤਾ। ਟਰੈਕਟਰ ਵੀ ਨਵਾਂ, ਕੈਬਿਨ ਵੀ ਅੱਛਾ, ਪਿੱਛੇ ਬਾਰ ਲਾਈਟ ਵੀ ਉਹਨਾਂ ਨੇ ਲਾ ਕੇ ਦਿੱਤੀ ਜਿਹੜੀ ਆ ਵਿੱਚ ਸੈਂਟਰ 'ਚ ਲੱਗੀ ਹੈ। ਅੱਛਾ ਇਹ ਆਪਣੀ ਲਾਈ ਹੈ, ਅਤੇ ਆਹ ਵੈਪਰ ਵਾਲੇ ਜਿਹੜਾ ਮਤਲਬ ਟੈਂਕ ਲਾਇਆ ਪਾਣੀ ਵਾਲਾ, ਇਹ ਤਾਂ ਉਹਨਾਂ ਨੇ ਲਾ ਕੇ ਦਿੱਤਾ ਹੋਣਾ, ਹੈ ਨਾ। ਅਤੇ ਫੀਟਿੰਗ ਵੱਲੋਂ ਵੀ ਵਧੀਆ, ਅਤੇ ਪਿੱਛੇ ਉੱਤੇ ਵੀ ਜਿਹੜੀਆਂ ਨੇ LED ਲਾਈਟਾਂ ਲਾ ਕੇ ਦਿੰਦੇ ਨੇ। ਅਤੇ ਬਾਕੀ ਜਿਹੜਾ ਜਗਾੜ ਹੈ ਨਾ, ਬਲੋਰ ਬਲੂਰ ਵਾਲਾ ਪੱਖੇ ਪੁੱਖੇ ਮੇਰੇ ਹਿਸਾਬ ਨਾਲ ਉੱਪਰ ਹੀ ਲਾਏ ਨੇ ਉਹਨਾਂ ਨੇ, ਹੈ ਨਾ। ਠੀਕ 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 ਠੀਕ। ਅਤੇ ਕੂਲਿੰਗ ਜਿਵੇਂ ਲਾ ਲਓ, ਚਲੋ ਅਜੇ ਤਾਂ ਇੰਨੀ ਗਰਮੀ ਨਹੀਂ ਆਈ, ਅਤੇ ਬਾਕੀ ਕਿਵੇਂ ਲੱਗੀ ਕੂਲਿੰਗ? ਇੱਕ ਨੰਬਰ ਕੂਲਿੰਗ ਹੈ ਜੀ, ਵਧੀਆ, ਕੋਈ ਉਹ ਨਹੀਂ। ਅਤੇ ਹੁਣ ਆਪਾਂ ਇਹਦੇ ਵਿੱਚ ਚੱਲਦੇ ਹਾਂ, ਇਹਨੂੰ ਇੱਕ ਵਾਰੀ ਸਟਾਰਟ ਕਰਕੇ ਵਹਿੰਦੇ ਹਾਂ, ਅਤੇ ਇੱਕ ਗੇੜਾ ਵੀ ਦੇਵਾਂਗੇ ਤਾਂ ਜ਼ਰੂਰ, ਅਤੇ ਉਸ ਤੋਂ ਬਾਅਦ ਵਹਿੰਦੇ ਹਾਂ ਵੀ ਤੁਹਾਨੂੰ ਦਿੰਦੇ ਹਾਂ। ਅੱਛਾ ਕੰਪਰੈਸ਼ਰ ਦੀ ਫੀਟਿੰਗ ਫਿਰ ਖੋਲ੍ਹੀ ਬੋਡੀ ਇਹਦੀ ਕਿ ਚਾਬੀ ਨਾਲ ਖੁੱਲ੍ਹੇਗੀ? ਇੱਕ ਵਾਰੀ ਖੋਲ੍ਹ ਫਿਰ ਵਿਖਾ ਦਿੰਦੇ ਹਾਂ ਆਪਾਂ ਤੁਹਾਨੂੰ। ਹਾਂ ਨਹੀਂ ਉਹ ਤਾਂ ਚਲੋ ਲਾ ਲਓ ਵੀ ਜੋ ਵੀ ਲਾਇਆ ਹੋਏਗਾ ਉਹਨਾਂ ਨੇ ਵਧੀਆ ਹੀ ਲਾਇਆ ਹੋਏਗਾ, ਇਹੀ ਕੋਈ ਗੱਲ ਨਹੀਂ। ਅਤੇ ਸ਼ਾਪੀ ਨਾਲ ਸ਼ੋਅ ਖੁੱਲ੍ਹਦੀ ਹੈ, ਪਰਲੇ ਪਾਸੇ ਲਾਇਆ ਇਹਨਾਂ ਨੇ, ਹੈ ਨਾ। ਅਤੇ ਅੱਛਾ ਹਾਲਾਤ ਇਹਦੇ ਪਾਸੇ ਠੀਕ ਠੀਕ ਠੀਕ। ਹਾਂ ਉਹੀ ਮਤਲਬ ਇਹ ਯੂਨੀਵਰਸਲ ਹੀ ਹੁੰਦਾ ਕੰਪਰੈਸ਼ਰ, ਜ਼ਿਆਦਾ ਇਹ ਹੀ ਯੂਜ਼ ਕਰਦੇ ਨੇ AC ਵਾਲੇ। ਅਤੇ ਬਾਕੀ ਲਾਈਫ ਬੜੀ ਵਧੀਆ ਇਸ ਕੰਪਰੈਸ਼ਰ ਦੀ ਵੀ, ਛੇਤੀ ਮਰਦਾ ਨਹੀਂ। ਅੱਛਾ ਡਬਲ ਪੁਲੀ 'ਚ ਲਾ ਕੇ ਦਿੱਤਾ ਉਹਨਾਂ ਨੇ, ਹੈ ਨਾ। ਹਾਂਜੀ ਹਾਂਜੀ ਠੀਕ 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 ਠੀਕ। ਕਰਦੇ ਬਾਈ ਬੰਦ ਕਰਦੇ ਇਹਨੂੰ ਹੁਣ। ਅਤੇ ਬਾਕੀ ਜਿਹੜਾ ਕੂਲਿੰਗ ਕੋਇਲ ਵਾਲਾ ਸਿਸਟਮ ਹੈ ਸਾਰਾ ਜਿਹੜਾ ਉਹ ਉੱਪਰ ਹੀ ਲਾਇਆ ਉਹਨਾਂ ਨੇ। ਅਤੇ ਹੁਣ ਆਪਾਂ ਕੈਬਿਨ ਦੇ ਵਿੱਚ ਜਾਂਦੇ ਹਾਂ ਅਤੇ ਚੜ੍ਹਨ ਵਾਸਤੇ। ਬਾਕੀ ਇਹ ਹੈ ਭਾਅ ਜੀ ਵੇਖੋ, ਜਿਹੜੇ ਇਹਦੇ ਸਟੈਪ ਵੀ ਨੀਵੇਂ ਨੇ, ਹੈ ਨਾ, ਨੋਰਮਲ ਜਿਵੇਂ ਟਰੈਕਟਰਾਂ ਦੇ ਕੈਬਿਨ ਦੇ ਉੱਚੇ ਹੁੰਦੇ ਨੇ ਜਿਹੜੇ ਅਮਰਗਾਰਡਾਂ ਦੇ ਫਿੱਟ ਕੀਤਾ ਹੁੰਦਾ, ਇਹਦੇ ਸਟੈਪ ਵੇਖੋ ਕਿੰਨੇ ਨੀਵੇਂ ਨੇ, ਵੀ ਚੜ੍ਹਨ ਲੱਗਿਆਂ ਵੀ ਨਹੀਂ ਦਿੱਕਤ ਆਉਂਦੀ ਬੰਦੇ ਨੂੰ। ਅਤੇ ਆਹ ਵੀ ਬਾਹਲੇ ਸੋਹਣੇ ਬਣਾ ਕੇ ਲਾਏ ਨੇ, ਅਤੇ ਟਰੈਕਟਰ ਚੀਕਾਂ ਹੀ ਆ ਮਾਰੀਅਮ ਤਾਂ। ਅਤੇ ਆਹ ਲਓ ਜੱਟੋ ਵਿੱਚ ਆ ਕੇ ਆਪਾਂ ਗਏ ਜੇ ਬਹਿ। ਅੱਛਾ ਇਹ ਮੈਟ ਮੂਟ ਗ੍ਰੀਨ ਗਰਾਸ ਜਿਵੇਂ ਨਾਲ ਹੀ ਸੀ ਕਿ ਆਪਣਾ ਆਪਣੇ ਪਾਏ ਹੋਏ ਆ। ਅੱਛਾ ਥੱਲੇ ਦੂਜਾ ਲਾ ਕੇ ਦਿੰਦੇ ਨੇ ਉਹ? ਹਾਂਜੀ ਹਾਂਜੀ ਠੀਕ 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 ਠੀਕ। ਅਤੇ ਇਹ ਬਟਨ ਸਾਰੇ ਆ ਗਏ ਵੈਪਰ ਦਾ, ਲਾਈਟਾਂ ਦਾ, A to Z, ਹੈ ਨਾ। ਅੱਗੇ ਕੰਮ ਕਿੰਨਾ ਵਧੀਆ ਕੀਤਾ ਉਹਨਾਂ ਨੇ, ਮਤਲਬ ਵਿੱਚ ਵਧੀਆ ਲੱਗਦੀ ਇਹ ਚੀਜ਼। ਉਹ ਜਿਹੜੇ ਜਗਾੜੂ ਜੇ ਬਟਨ ਕਰਕੇ ਲਾ ਦਿੰਦੇ ਆਪਾਂ, ਉਹ ਤੇ ਉੱਪਰ ਜਿਹਾ ਲੱਗੀ ਜਾਂਦਾ। ਸੋਨੀ ਦਾ ਡੈੱਕ ਜਿਵੇਂ ਆਪਣੇ ਭਰਾ ਨੇ ਦੱਸਿਆ ਵੀ ਨਾਲ ਦਿੰਦੇ ਨੇ, ਇਹ ਵੀ ਬਲੋਰ ਦੇ ਬਾਈ? ਹਾਂਜੀ ਹਾਂਜੀ। ਅੱਛਾ ਇਹਦੇ 'ਚ ਦੂਜਾ ਆਪਸ਼ਨ ਮੈਂ ਇੱਕ ਹੋਰ ਪੁੱਛਾਂਗਾ, ਅੰਦਰ ਬਾਹਰ ਦਾ ਵੀ ਹੈ ਜਿਵੇਂ ਅੰਦਰ ਬਾਹਰ ਦੀ ਹਵਾ ਕਰਨੀ ਹੋਏਗੀ ਨਾ? ਉਹ ਨਹੀਂ ਨਹੀਂ। ਅੱਛਾ ਉਹ ਚਲੋ, ਉਹ ਤਾਂ ਟਰੈਕਟਰ 'ਚ ਫਿਰ ਬਾਹਰ ਦੀ ਜੇ ਆਪਾਂ ਹਵਾ ਕਰਾਂਗੇ ਤਾਂ ਮਿੱਟੀ ਹੋਈ ਖਿੱਚਣੀ ਉਹਨੇ। ਅਤੇ ਇੱਧਰ AC ਦੇ ਵਿੱਚ ਜਿਵੇਂ ਠੀਕ ਠੀਕ ਆ ਬਲੋਰ ਚੱਲ ਗਏ ਹੁਣ, ਆਵਾਜ਼ ਤੁਹਾਨੂੰ ਸੁਣ ਗਈ ਹੋਣੀ ਹੈ। ਡੈੱਕ ਪਿੱਛੇ ਲਾਈਟ ਆ,
ਉੱਪਰ ਆ ਜਾਂਦੀ ਹੈ। ਦੋ ਬਲੋਰ ਆਪਣੇ ਉੱਪਰ ਨੇ, ਚਾਰ ਬਲੋਰ ਜਿਹੜੇ ਸਾਹਮਣੇ ਨੇ। ਠੀਕ ਠੀਕ ਠੀਕ, ਬਾਹਲਾ ਸੋਹਣਾ। ਅਤੇ ਜਿਹੜਾ ਸਾਈਡ ਦਾ ਮਟੀਰੀਅਲ ਹੈ, ਸਾਈਡ ਦਾ ਮਟੀਰੀਅਲ ਤੁਸੀਂ ਵੇਖ ਲਓ ਵੀ ਕੋਈ ਇਹ ਨਹੀਂ ਵੀ ਮਰਗਾੜਾਂ ਦੇ ਉੱਤੇ ਉਹ ਲੈਦਰ ਚਿਪਕਾ ਤਾ ਹੋਵੇਗਾ ਜਾਂ ਕੁਛ ਵੀ ਹੈ, ਅਤੇ ਉਹ ਵੀ ਬਾਹਲਾ ਸੋਹਣਾ ਮਤਲਬ ਬਣਾਇਆ। ਜਿਵੇਂ ਜੋ ਐਵੇਂ ਮੈਂ ਇੱਕ ਜੋਨ ਡੀਅਰ 2405 ਏਸੀ ਕੈਬਿਨ ਦੀ ਵੀਡੀਓ ਕੀਤੀ ਸੀ ਪਿੱਛੇ ਕੰਪਨੀ ਫਿਟਿਡ ਦੀ, ਉਹ ਮਟੀਰੀਅਲ ਇਹਦੇ ਵਿੱਚ ਯੂਜ਼ ਕੀਤਾ ਹੋਇਆ, ਮਤਲਬ ਸੇਮ ਹੀ ਹੈ। 1921 ਦਾ ਫਰਕ ਤਾਂ ਭਾਵੇਂ ਹੋ ਜੇ, ਜ਼ਿਆਦਾ ਕੋਈ ਫਰਕ ਨਹੀਂ। ਅੱਛਾ, ਆਹ ਲਿਫਟ ਵਾਲਾ ਜਿਹੜਾ ਬਟਨ ਸੀ, ਹੈਨਾ ਵੀ ਉਹ ਇਹਨਾਂ ਨੇ ਪਿੱਛੇ ਇੱਥੇ ਕੱਢ ਦਿੱਤੇ, ਪਿੱਛੇ ਵੀ ਹੈਗੇ ਤੇ ਇੱਥੇ ਵੀ ਹੈਗੇ ਨੇ। ਅੱਛਾ, ਇਹ ਐਕਸਟਰਾ ਲਾ ਕੇ ਦਿੱਤੇ ਉਹਨਾਂ ਨੇ ਕੰਪਨੀ ਤੋਂ ਲੱਗੇ ਲਗਾਇਆ ਟਰੈਕਟਰ ਤੇ? ਨਹੀਂ, ਇਹ ਜਿਹੜੇ ਕੈਬਨ 'ਚ ਲੱਗੇ ਨੇ ਇਹ ਗੋਲਡ ਸਟਾਰ ਵਾਲਿਆਂ ਨੇ ਲਾ ਕੇ ਦਿੱਤੇ ਨੇ ਕਿ ਇਹ ਪਹਿਲਾਂ ਕੰਪਨੀ ਵੱਲੋਂ ਹੀ ਸਨ? ਇਹ ਗੋਲਡ ਸਟਾਰ ਲਾ ਕੇ ਦਿੱਤੇ ਨੇ, ਤੇ ਜਿਹੜੇ ਦੂਜੇ ਹਨ ਕੰਪਨੀ ਵਾਲੇ ਜਿਹੜੇ ਜੂਨੀਅਰ ਦੇ ਨਾਲ ਆਉਂਦੇ ਨੇ ਉਹ ਵੀ ਲੱਗੇ ਹੋਏ ਨੇ। ਠੀਕ, ਆਹ ਪੱਟੂ ਉਹ ਇਹਨੂੰ ਤਾਂ ਲਾ ਛੇੜੋ ਹੁਣ, ਵਿੱਚ ਵਾਲੇ ਸ਼ੀਸ਼ੇ ਦੀ ਤਾਂ ਲੋੜ ਹੀ ਨਹੀਂ ਹੈ, ਤੇ ਸ਼ੀਸ਼ੇ ਤੇ ਉਹਨਾਂ ਨੇ ਬਾਹਲੇ ਲਾ ਦਿੱਤੇ ਨੇ। ਤੇ ਸਾਈਡ ਤੇ ਜੇ ਕਿਸੇ ਨੇ ਬਹਿਣਾ ਬਹਿ ਵੀ ਸਕਦੇ, ਪਿੱਛੇ ਪੈਰ ਪੂਰ ਰੱਖਣ ਨੂੰ ਜਗ੍ਹਾ ਵੀ ਹੈ ਵੇ ਇੱਥੇ, ਜਿਵੇਂ ਲਾ ਲਓ ਸਮਾਨ ਸਮੂਨ ਆਪਣਾ। ਅੱਛਾ, ਮੋਬਾਈਲ ਚਾਰਜਰ ਵਗੈਰਾ ਤੇ ਟਰੈਕਟਰ 'ਚ ਆਉਂਦਾ ਹੀ ਹੈ ਪਹਿਲਾਂ, ਤੇ ਬਾਕੀ ਅੱਛਾ ਕਹਿ ਅੱਛਾ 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 ਠੀਕ ਠੀਕ ਠੀਕ, ਇੱਧਰ ਆ ਗਏ, ਮਤਲਬ ਡਬਲ ਆ। ਅੱਛਾ, ਸਿੱਧਾ ਇਹਦੇ 'ਚ ਡਾਟਾ ਕੇਬਲ ਵੀ ਲੱਗ ਜਾਏਗੀ, ਤੇ ਜੇ ਚਾਰਜਰ ਲਾਉਣਾ ਤੇ ਉਹ ਵੀ ਲੱਗ ਜਾਏਗਾ। ਵਾਹ, ਮਤਲਬ ਅੱਛਾ, ਪਿਛਲੇ ਵੈਪਰ ਦੀ ਮੋਟਰ ਵੀ ਹੈਗੀ, ਪਿਛਲੀ ਵਿੰਡੋ ਵੀ ਇਹਦੀ ਓਪਨ ਹੋਈ ਹੁੰਦੀ ਹੋਣੀ। ਠੀਕ ਠੀਕ, ਇਹਦਾ ਲੋਕ ਹੈ ਬਾਈ? ਆ ਖੋਲ ਖਾ ਇਹਨੂੰ। ਓਕੇ ਓਕੇ ਓਕੇ, ਅੱਛਾ ਇਹਨੂੰ ਦੱਬ ਕੇ ਖੋਲਦੀ ਵੀ, ਇਹ ਨਾ ਹੋਵੇ ਵੀ ਆਪਣੇ ਆਪ ਖੁੱਲ ਜੇ। ਲੈ ਵੀ ਪਿੱਛੇ ਖੋਲਣ ਨਾਲਾਂ ਵੀ ਫੁੱਲ ਬਟਾ ਫੁੱਲ ਨਜ਼ਾਰਾ ਇਹਦਾ। ਤੇ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ, ਹੈ ਨਾ, ਵਾਈਬ੍ਰੇਸ਼ਨ ਦਾ ਪਤਾ ਲੱਗ ਜਾਏਗਾ। ਲੈ ਆਹ ਲੋਕ ਲੱਗ ਗਿਆ ਬਈ ਇਹਦਾ ਪਿੱਛੇ, ਤੇ ਨਿਊਟਰਲ ਕਰਕੇ ਹੋਏਗਾ ਸਟਾਰਟ। ਲੈ ਬਈ ਸਟਾਰਟ ਵੀ ਤੁਹਾਨੂੰ ਕਰਕੇ ਵਿਖਾ ਦਿੰਦੇ ਹਾਂ। ਯਾਰ ਇਹਦੇ ਤੇ ਬਿਲਕੁਲ ਵਾਈਬ੍ਰੇਸ਼ਨ ਹੈ ਹੀ ਨਹੀਂ, ਮੈਂ ਜਿਵੇਂ 3-4 ਟਰੈਕਟਰ ਵੇਖੇ ਨੇ ਪਹਿਲਾਂ ਏਸੀ ਕੈਬਿਨ ਜਿਨ੍ਹਾਂ ਦੇ ਬਾਹਰੋਂ ਲੱਗਾ ਸੀ, ਉਹਦਾ ਸਾਰਾ ਹੀ ਕੰਬ ਜਾਂਦਾ ਕੈਬਿਨ 'ਚ, ਖੜ ਕੇ ਬੋਲਣ ਲੱਗ ਪੈਂਦਾ। ਠੀਕ ਠੀਕ ਠੀਕ, ਗੇਅਰ ਦਾ ਗੇੜਾ ਦੇ ਕੇ ਵੇਖੀਏ ਫਿਰ, ਹੁਣ ਆਪਾਂ ਕਿਹੜੇ ਗੇਅਰ 'ਚ ਚੱਲੇਗਾ। ਸੀਧਾ ਪਹਿਲਾ ਲੇਵਲ ਲੂਵਲ ਤਾਂ ਨਹੀਂ ਤੁਹਾਡਾ ਖਰਾਬ ਹੁੰਦਾ? ਪੱਕੀ ਗੱਲ ਏ, ਇਹਨੂੰ ਬੰਦ ਹੀ ਕਰ ਦੇ ਤੂੰ, ਚੁੱਕ ਦੇ ਨੂੰ ਤੁਹਾਨੂੰ। ਨਹੀਂ ਨਹੀਂ, ਚੱਲੇ ਜਾਓ। ਅੱਛਾ, ਲੋਡ 'ਚ? ਠੀਕ ਹੈ ਠੀਕ ਹੈ ਠੀਕ, ਰੁਕ ਜਾ। ਆ ਬਾਈ ਨੂੰ ਸੈੱਟ ਕਰ ਲੈਣਾ, ਪਿੱਛੇ ਕੰਪਿਊਟਰ ਕਰਾ ਦੇ ਜੁੜਿਆ ਆ। ਤੇ ਇਹਨੂੰ ਹੁਣ ਆਪਾਂ ਚਲਾ ਕੇ ਦੇਖਦੇ ਹਾਂ, RPM ਕਰਦੇ ਬਾਈ ਆਪਣੇ ਹਿਸਾਬ ਨਾਲ, ਮੈਨੂੰ ਇਹਦਾ ਹਿਸਾਬ ਨਹੀਂ ਕੰਪਿਊਟਰ ਕਰਾ ਦਾ। ਅਤੇ ਅੰਦਰ ਇੰਨੀ ਮਤਲਬ RPM ਵੀ ਆਪਾਂ ਇੰਨੇ ਕਰਦੇ ਨੇ, ਫਿਰ ਵੀ ਆ ਜਾਓ ਅੰਦਰ ਹੀ ਆ ਜਾਓ, ਚਾਹੇ ਬੰਦ ਕਰ ਲਓ। ਅੱਛਾ, ਟਰੈਕਟਰ ਦਾ ਰੌਲਾ ਵੀ ਮਤਲਬ ਅੰਦਰ ਘੱਟ ਜਾਂਦਾ, ਹੈ ਨਾ, ਇੰਨਾ ਜ਼ਿਆਦਾ ਫੀਲ ਨਹੀਂ ਹੁੰਦਾ, ਅਤੇ ਵਾਈਬ੍ਰੇਸ਼ਨ ਵੀ ਨਹੀਂ ਹੈ ਬਿਲਕੁਲ ਵੀ। ਇੱਥੋਂ ਹੀ ਦੇ ਦਈਏ ਗੇੜਾ ਆਪਾਂ। ਠੀਕ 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 ਠੀਕ, ਬਈ ਬਾਹਲਾ ਜ਼ਿਆਦਾ ਵਧੀਆ, ਮੈਂ ਨਾ ਵੀ। ਅੱਛਾ, ਅੱਗੇ ਵੈਪਰ ਜੇ ਆਪਾਂ ਚਲਾਉਣਾ ਹੈ ਤਾਂ ਕਿਹੜਾ ਬਟਨ ਵੈਪਰ ਦਾ? ਵਾਹ, ਮੈਂ ਨਾ ਯਾਰ ਹੁਣ ਤਾਂ ਚੱਲਣ ਵਾਲਾ, ਇੰਨੀ ਗਰਮੀ ਨਹੀਂ ਆਈ, ਜਦੋਂ ਜੂਨ ਦੇ ਮਹੀਨੇ 'ਚ ਆਪਾਂ ਕੰਪਿਊਟਰ ਕਰਾ ਤਾਂ ਚਲਾਉਣਾ ਯਾਰ, ਨਜ਼ਾਰਾ ਹੀ ਬਾਹਲਾ ਇਹਦੇ 'ਚ ਉਤਰਨ ਦਾ ਜੀ ਨਹੀਂ ਕਰਨਾ, ਹੈ ਨਾ ਥੱਲੇ। ਅਤੇ ਟਰੈਕਟਰ 'ਚ ਬਾਈ ਕੋਈ ਖੜਕਾ ਨਹੀਂ, ਕੋਈ ਵੀ 1% ਵੀ, ਅਤੇ ਕੋਈ ਵਾਈਬ੍ਰੇਸ਼ਨ ਨਹੀਂ ਗੀ ਕੈਬਿਨ ਦੀ। ਮੈਂ ਨਾ ਵੀ ਨਜ਼ਾਰਾ ਲਿਆਂਦਾ ਗੋਲਡ ਸਟਾਰ ਸਮਾਨ ਵਾਲਿਆਂ ਨੇ, ਅਤੇ ਬਾਕੀ ਇਹ ਨਹੀਂ ਵੀ ਆਪਾਂ ਕੋਈ ਪੈਸੇ ਲੈ ਕੇ ਮਸ਼ਹੂਰੀ ਕਰਨੇ ਪਏ ਹਾਂ, ਭਰਾ ਹੈ ਆਪਣਾ, ਇਹਨਾਂ ਕੋਲ ਪਹਿਲਾਂ ਵੀ ਆਉਂਦੇ ਜਾਂਦੇ ਰਹੀਦਾ, ਅਤੇ ਬਸ ਤਾਂ ਕਰਕੇ ਮੈਂ ਵੀ ਆਪਣੇ ਭਰਾ ਨੇ ਲਵਾਇਆ ਕੈਬਿਨ। ਅਤੇ ਪਿੱਛੇ ਧੂੜ ਕਿੰਨੀ ਉੱਟਦੀ, ਅੰਦਰ ਦੇ ਕੱਪੜੇ ਲਿਪੜਦੇ ਹੀ ਨਹੀਂ, ਜਿਵੇਂ ਬਹਿਣਾ ਆਪਾਂ ਉਵੇਂ ਹੀ ਝੱਲੀ ਆਉਣਾ ਸਿਸਟਮ ਆਪਣਾ। ਲੈ ਬਾਈ ਇਹਦੀ ਲਾ ਲਈਏ ਬ੍ਰੇਕ, ਹੁਣ ਆਪਾਂ ਗੇੜਾ ਆਪਾਂ ਦੇ ਕੇ ਵੇਖ ਲਿਆ, ਅਤੇ ਬਾਹਲਾ ਜ਼ਿਆਦਾ ਵਧੀਆ ਲੱਗਾ ਵੀ, ਮਤਲਬ ਬੈਗ ਵਿੱਚ ਲੱਗਦਾ ਨਹੀਂ ਵੀ ਆਪਾਂ ਪੈਸੇ ਲਾਏ ਨੇ ਅਤੇ ਉਹ ਆਪਣੇ ਖਰਾਬ ਗਏ ਨੇ। ਅੱਛਾ, ਸ਼ੌਂਕ ਕਰਕੇ ਲਵਾਇਆ ਆਪਣੇ, ਸ਼ੌਂਕ ਕਰਕੇ, ਨਹੀਂ ਤੇ ਆਹ ਪਹਿਲਾਂ 50-20 ਤੋਂ ਵੀ ਬਿਨਾਂ ਕੈਬਿਨ ਤੋਂ ਚਲਾਈਦਾ ਸੀ, ਅਤੇ ਬੰਦ ਕਰ ਦਿਓ ਟਰੈਕਟਰ ਨੂੰ, ਆਪਾਂ ਥੱਲੇ ਚੱਲਦੇ ਹਾਂ ਹੁਣ। ਅਤੇ ਬਾਹਲੇ ਫਾਇਦੇ ਨੇ, ਧੂੜ ਮਿੱਟੀ ਤੋਂ ਬੰਦਾ ਬਚ ਜਾਂਦਾ, ਇਹਨੂੰ ਆਪਾਂ ਬੰਦ ਕਰ ਦਈਏ, ਏ ਸੀ ਤੋਂ ਸਾਡੇ ਕੰਟਰੋਲ ਨੇ, ਟੈਂਪਰੇਚਰ ਦਾ ਵੀ ਅਤੇ ਏ ਸੀ ਦਾ ਵੀ, ਜਿਵੇਂ ਆਪਣਾ ਸਪੀਡ ਘਟਾਉਣੀ ਵਧਾਉਣੀ, ਟੈਂਪਰੇਚਰ ਘਟਾਉਣਾ ਵਧਾਉਣਾ, ਇਹ ਵੀ ਸਾਰਾ ਜਗਾੜ ਇਹਦੇ ਵਿੱਚ ਡਿਜੀਟਲ ਦਿੱਤਾ। ਅਤੇ ਬਾਹਲਾ ਸੋਹਣਾ, ਸੁੱਚ ਕੱਟ ਦਈਏ ਬੰਦ ਹੋ ਜਾਏਗਾ ਸਾਰਾ? ਅੱਛਾ, ਸੁੱਚ ਦੇ ਨਾਲ ਹੀ ਪੱਖਿਆਂ ਪੁੱਖਿਆਂ ਦੇ ਸਾਰੇ ਕਨੈਕਸ਼ਨ ਨੇ। ਠੀਕ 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 ਠੀਕ, ਵਾਹ ਜੀ ਵਾਹ ਮਹਾਰਾਜ, ਆਹੀ ਤੁਹਾਡਾ ਇੱਕ ਵਾਰੀ ਵਿਖਾ ਵੀ ਦਿੰਦੇ ਹਾਂ, ਦੋਵੇਂ ਪਾਸੇ ਚੜ੍ਹਨ ਵਾਲਾ ਜਗਾੜ ਹੈ। ਅਤੇ ਭਰਾ ਨੇ ਅੱਗੇ ਲਿਖਾਇਆ ਵੀ ਇਹ ਵੀ ਸ਼ੌਂਕੀ ਸਰਦਾਰ,
ਤੇ ਵਾਕਈ ਸ਼ੌਂਕ ਦੀਆਂ ਹੀ ਇਹ ਨੇ, ਮਤਲਬ ਸਾਰੀਆਂ ਜਿਹਨੂੰ ਆਪਾਂ ਆਖ ਦਿੰਦੇ ਹਾਂ ਵੀ ਕੰਮ ਸਾਰੇ ਸ਼ੌਂਕ ਦੇ ਹੀ ਨੇ, ਸ਼ੌਂਕ ਦੀਆਂ ਵੰਗਾਂ ਜਿਹੜੀਆਂ ਨੇ ਇਹ ਪੂਰੀਆਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ ਨੇ। ਇਹਦੇ ਲਈ ਜਿਗਰਾ ਵੀ ਚਾਹੀਦਾ, ਪੈਸਾ ਵੀ ਚਾਹੀਦਾ, ਅਤੇ ਪੈਸਾ ਵੀ ਤਾਂ ਹੀ ਆਉਂਦਾ ਜੇ ਕਮਾਈ ਕਰੀਏ ਤੇ, ਠੀਕ ਗੱਲ ਹੈ ਕਿ ਨਹੀਂ? ਅਤੇ ਵੀ ਬਾਈ ਬਾਹਲਾ ਸੋਹਣਾ ਲੱਗਾ ਟਰੈਕਟਰ ਤੇਰਾ, ਅਤੇ 32 ਜੀ ਜਗਦੀ ਵੀ ਬਾਹਲੀ ਘੈਂਟ ਲੱਗਦੀ ਹੈ। ਲੈ ਵੀ ਮੁੰਡਿਓ, ਅਤੇ ਡਿਟੇਲ ਤੁਹਾਨੂੰ ਸਾਰੀ ਇਹੀ ਏਸੀ ਕੈਬਿਨ ਗੋਲਡ ਸਟਾਰ ਸਮਾਨ ਵਾਲਿਆਂ ਦੀ ਦੇ ਦਿੱਤੀ ਹੈ, ਅਤੇ ਬਾਕੀ ਬਾਹਲਾ ਸੋਹਣਾ ਲੱਗਦਾ ਟਰੈਕਟਰ ਜੇ ਕੋਈ ਭਰਾ ਲਵਾਉਣਾ ਚਾਹੁੰਦਾ ਹੋਵੇ, ਤਾਂ ਟਾਈਮ ਵੀ ਥੋੜ੍ਹਾ ਜਿਹਾ ਲੈਂਦੇ ਨੇ, ਇਹ ਵੀ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਤੁਹਾਡਾ ਟਰੈਕਟਰ ਖਿਲਾਰ ਕੇ ਰੱਖਣਗੇ, ਲਵਾ ਸਕਦਾ। ਅਤੇ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੈ ਅਤੇ ਉਹਨੂੰ ਅੱਗੇ ਸ਼ੇਅਰ ਕਰਦੇ, ਜੇ ਲਾਈਕ ਕਰਦੇ, ਜੇ ਕਮੈਂਟ ਕਰਕੇ ਦੱਸ ਵੀ ਦਿਆ ਜੇ ਚੰਗੀ ਲੱਗੀ ਹੈ ਕਿ ਮਾੜੀ ਲੱਗੀ ਹੈ। ਅਤੇ ਬਾਕੀ ਟਰੈਕਟਰ ਦਾ ਵਿਊ ਵੇਖੋ, ਮਤਲਬ ਪਿੱਛੇ ਵੀਡੀਓ ਦਾ ਵੀ ਸੋਹਣਾ ਆਉਂਦੇ, ਅਤੇ ਟਰੈਕਟਰ ਦੀ ਫੋਟੋ ਵੀ ਬਾਹਲੀ ਵਧੀਆ ਆਉਂਦੀ ਵਿੱਚ ਵੀਡੀਓ ਦੇ। ਅਤੇ ਚਲੋ ਅੱਜ ਦੇ ਵਲੋਗ ਦੀ ਸਮਾਪਤੀ, ਆਪਾਂ ਜਿੱਦਾਂ ਵਲੋਗ ਸੀ ਜਿਹੜਾ ਆਪਣਾ 54.05 ਏਸੀ ਕੈਬਿਨ ਗੋਲਡ ਸਟਾਰ ਸਮਾਨ ਵਾਲਿਆਂ ਦਾ ਸੀ, ਅਤੇ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਅਤੇ ਉਦੋਂ ਤੱਕ ਹੀ ਸਤਿ ਸ਼੍ਰੀ ਅਕਾਲ, ਧੰਨਵਾਦ, ਜੱਟੋ ਟਾਟਾ, ਬਾਏ ਬਾਏ।